भाई है मेरा उससे गल करा रही मेरी 5 मिनटा यार क्वालिटी में फर्क आएगा, रेट में नहीं फर्क आएगा। क्या लगी कलर के हिसाब से होंगे। हाँ जेड़ा अगे मेरे को ना वो सफेद वाला है वो मादी है फिर सफेद है मैं तो नहीं मादी है। हाँ नार दे रहे हो पक्का हो गया ले दे देना जी। एंड में मुर्गे हाँ किन्ने किन्ने पैसे मांगे बुलबुल वैसे
इसका रेट 6,000 रुपये है। अभी बात हो रही थी पहले थोड़ी देर। इसका क्या रेट है बोला? 6,000 6,000 रुपये रेट है। जोड़ा पूरा पूरा जोड़ा भाई अस्सलाम वालेकुम जी। ये सब क्या हाल है? सब क्या?
ਮੇਰੇ ਕੋਲ ਆਇਆ ਸੀ 16000 ਦਾ ਮੈਂ ਕਹਿੰਦਾ 19000 ਸਭ ਤੋਂ ਯਾਰ ਨਾ ਨੂਮਰ ਬੋਰਡ ਚੱਕਰ ਨਹੀਂ ਮੈਨੂੰ ਫੇਰ ਲੱਗਣਾ ਵਾ ਉਹ ਦਿਲ ਦਾ ਵੀ ਨਾ ਕਰ ਲਿਆ ਵਾ ਤੁਹਾਡੇ ਸਾਹਮਣੇ ਬੱਚੀ ਸੁਵਲਾ ਨੇ ਚਾਰੇ ਨੇ ਤੇ ਉਹ ਭਾਈ ਇੱਥੇ ਕਹਿ ਕੇ ਉੱਥੇ ਕਰਿਆ ਉਹ ਆਇਆ ਵਾ ਘਰਾ ਬੰਦ ਹੋਇਆ ਭਾਈ ਉਹਨੇ ਅੰਦਰ ਭਾਈ 120 ਦੀ ਚਾਰੇ ਨੇ ਭਾਈ ਉਧਰੋਂ ਇਹ ਨਿਕਲੇ ਜਾ ਰਹੇ ਬੱਚਾ ਚਮਕ ਰਿਹਾ ਬੱਚਾ ਗਿਰ ਕੇ ਆਪਣੇ ਪਿਓ ਦੇ ਉੱਤੇ ਚੜ ਗਿਆ ਤਾਂ ਬਚ ਕਹਿੰਦੇ ਬੱਚੇ ਨੂੰ ਮੁੱਖ ਤੇ ਆਇਆ ਹੋਇਆ ਭਾਈ ਦੇ ਦਿਮਾਗ ਦਾ ਵੀ ਦੇਖਣਾ ਨਹੀਂ ਕਰਨਾ ਬੰਦਾ ਪੁੱਛੇ ਤੈਨੂੰ ਪਤਾ ਤੇਰੀ ਗਲਤੀ ਨਹੀਂ ਪਾ ਰਿਹਾ ਜਾਂ ਤੂੰ ਨਿਕਲ ਗਿਆ ਉੱਥੋਂ ਫੇਰ ਉੱਤਰ ਕੇ ਵਾਪਸ ਆ ਹਾਂ ਤੇਰੀ ਗਲਤੀ ਆ ਤੈਨੂੰ ਪਹਿਲਾਂ ਪਿੱਛੇ ਪਿੱਛੇ ਤੇਰੇ ਜਾਣਾ ਸਰਨਾ ਤੇ ਉਹਨੂੰ ਪਹਿਲਾਂ ਡਿੱਗਿਆ ਤੂੰ ਚੱਲ ਗਿਆ ਵਾਪਸ ਉੱਤਰ ਕੇ ਆ ਗਿਆ ਮੈਂ ਤੂੰ ਕੰਮ ਨਹੀਂ ਨਾ ਭਾਈ ਨੇ ਸਾਰਾ ਬੰਦੇ ਕਹਿੰਦਾ ਤੂੰ ਜਿਹੜੀ ਵਾਈਫ ਹੁੰਦੀ ਫਿਰ ਬੋਲਣਾ ਹੈ ਉਹ ਕਹਿਣਾ ਮਾਰੇ ਹੀ ਬੋਲਦਾ ਉਹਦੇ ਚੱਕੇ ਮਾਰਿਆ ਪੁਲਿਸ ਆ ਗਈ ਸਾਰੇ ਆ ਗਏ ਹੁਣ ਦੇਖੋ ਹਾਂ ਉਹ ਬੰਦਿਆਂ ਨਹੀਂ ਛੁੱਟਣ ਵਾਲੇ ਆਲੇ ਗੱਡੀ ਉਹਨੇ 5-7 ਦਿਨ ਅੰਦਰ ਰਹੇ ਨਾ ਹਾਂ ਉਹਦੀ ਤੇ ਨਿਕਲ ਗਈ ਟੀਵੀ ਆ ਬਾਕੀ ਹੋਰ ਪੜੋਂ ਕਰਦਾ ਵਾ ਆ ਠੀਕ ਆ ਅੱਛਾ ਹੁਣ ਕੀ ਕਰਨਾ ਵੀ ਥੋੜਾ ਚੱਲ ਗਿਆ ऐसा रहना वा अंडा दिया हुआ है अंडा दिया हुआ है लगता है बताइए ग्रीन देखते हैं काटे गुड़म करता है वीडियो मेरे फोन का बना चलिए शांति
अस्सलाम वालेकुम। उधर आ रही अस्सलाम वालेकुम। आयो भाई भाई चलो जल्दी से आ जाओ। ਭਾਈ ਐਨ ਹੋ ਜਾਓ पैका मुर्गे कितने पीस देंगे कितने पैसे 2500 मुर्गियाँ दे दो मुर्गियाँ है अपने को 108 के कुछ यार होगा मंगा दो ਨਾਲ ਪੈਸੇ ਆ ਗਏ ਸੁਬਾ ਹੀ ਆਈ ਹੋਵੇ ਸੁਬਾ ਕਰ ਲੈਣੇ ਸੁਬਾ ਮੁਰਗੀ ਹੋਊਗੀ ਸੁਬਾ ਕਰ ਲੈਣੇ ਕਿਹੜੇ ਕਲਰ ਦੇ ਮਾਰ ਕਿਹੜੇ ਵਾਈਟ ਲਗਾ ਲਓ ਸਾਡੀ ਨੂੰ ਚਾਰ ਮੁਰਗੀਆਂ ਠੀਕ ਹੈ ਆਲੇ ਉਹ ਵੀ थैले में डाल देना यार सही है जी नहीं तो ग्रेड में चलिए तो फिर ग्रेड में प्लान बन जाए वो साफ ग्रेड में साफ पड़ेंगे मेरे पास चलो हाँ बच्चा
ਕੋਸ਼ਿਸ਼ ਕਰਨੀ ਉਹਨੇ 3-4-5 ਰੁਪਏ ਲੈ ਲੈਣੇ ਹਾਂ 7-8 ਰੁਪਏ ਹਾਂਜੀ ਭਾਈ ਲਾਪੜ ਦੀਏ ਵੇਲੇ ਬੱਲੇ ਆਪਣੇ ਆਏ ਕੌਣ ਦੁਕਾਨ ਕਰੇ ਗਏ ਹੈ या काठा दूं ये बातें करता है ਵਧੀਆ ਵਰਦਾ ਹੈ ये आपके लिए 5 का लेकिन किसी को भी 5 का लगेगा आते नहीं आता आते नहीं आता ये आपके पास तोता था उसको दिखाओ इतना बोलता है ये लबर है ये आपको मिलेगा ਮਾਰਦਾ ਹੀ ये लबर है 800 का पीस मिलेगा ਉਹ ਵਾਈਟ ਤੇ ਬਿਲੂ